ਅੱਛਾ ਮੈਨੂੰ ਇੱਕ ਫੋਨ ਆਇਆ ਸੀ ਕਿਹਦਾ? ਕਿਹਦਾ? ਮੈਨੂੰ ਕੀ ਪਤਾ ਹੁਣ ਕਿਹਦਾ ਫੋਨ ਆਇਆ। ਰੋਜ਼ਪ੍ਰੀਤ ਦਾ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਸੋ ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਸਰਲੀਨ ਕੌਰ ਤੇ ਰੋਜ਼ਪ੍ਰੀਤ ਦੀ ਕੰਟਰੋਵਰਸੀ ਸੋਸ਼ਲ ਮੀਡੀਆ ਤੇ ਅਕਸਰ ਹੀ ਚੱਲਦੀ ਰਹਿੰਦੀ ਹੈ। ਸੋ ਹੁਣ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਨਾਂ ਦੀ ਕੰਟਰੋਵਰਸੀ ਦੇ ਵਿੱਚ ਕਮਲ ਕੌਰ ਨੇ ਵੀ ਐਂਟਰੀ ਮਾਰੀ ਹੈ। ਅੱਜ ਸਵੇਰ ਕਮਲ ਕੌਰ ਨੇ ਆਪਣੇ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਨਾਲ ਸਰਲੀਨ ਕੌਰ ਨੂੰ ਲੈ ਕੇ ਰੋਜ਼ਪ੍ਰੀਤ ਦੀ ਲਾਈਵ ਵਿੱਚ ਕੁੱਤੇਖਾਣੀ ਕੀਤੀ ਹੈ। ਆਓ ਆਪਾਂ ਸੁਣਦੇ ਹਾਂ ਰੋਜ਼ਪ੍ਰੀਤ ਬਾਰੇ ਕੀ ਕਹਿਣਾ ਹੈ ਕਮਲ ਕੌਰ ਤੇ ਸਰਲੀਨ ਕੌਰ ਦਾ। ਅੱਛਾ ਮੈਨੂੰ ਇੱਕ ਫੋਨ ਆਇਆ ਸੀ ਕਿਹਦਾ? ਕਿਹਦਾ? ਮੈਨੂੰ ਕੀ ਪਤਾ ਹੁਣ ਕਿਹਦਾ ਫੋਨ ਆਇਆ। ਰੋਜ਼ਪ੍ਰੀਤ ਦਾ। ਉਹਦੀ ਤਾਂ ਗੱਲ ਨਾ ਹੀ ਕਰ। ਆਈ ਹੇਟ ਦਿਸ ਸਟੂਪਿਡ ਗਰਲ। ਮਤਲਬ ਮੈਨੂੰ ਮੇਰੇ ਨੰਬਰ ਲਿਆ ਸੀਗਾ ਕਿਸੇ ਤੋਂ ਤੇ ਮੈਂ ਫਿਰ ਕਿਹਾ ਕਿ ਮਤਲਬ ਮੈਨੂੰ ਫੋਨ ਕਰਕੇ ਕਹਿੰਦੀ ਕਿ ਮਤਲਬ ਤੁਸੀਂ ਸੁਰਲੀਨ ਨੂੰ ਇਹ ਕਿਹਾ ਨਹੀਂ, ਸੁਰਲੀਨ ਨੇ ਤੁਹਾਨੂੰ ਇਹ ਕਿਹਾ ਕਿ ਮਤਲਬ ਆਪਣਾ ਮੇਰੇ ਖਿਲਾਫ ਵੀਡੀਓ ਪਾਣੀ ਆ ਬੋਲ ਬੋਲ ਕੇ ਤੁਸੀਂ। ਮੈਂ ਕਿਹਾ ਮੇਰੀ ਤਾਂ ਕੋਈ ਗੱਲ ਨੀ ਹੋਈ, ਨਾ ਸੁਰਲੀਨ ਨੇ ਮੈਨੂੰ ਇੱਦਾਂ ਕਿਹਾ ਕਦੀ। ਤੇ ਕਹਿੰਦੀ ਕਿ ਨਹੀਂ, ਮੈਨੂੰ ਕਿਸੇ ਨੇ ਕਿਹਾ ਇੱਦਾਂ, ਕਿਸੇ ਮੁੰਡੇ ਨੇ ਕਿ ਇੱਦਾਂ ਇੱਦਾਂ ਕਰਕੇ ਤੁਹਾਡੇ ਖਿਲਾਫ ਵੀਡੀਓ ਪਾਣੀ ਆ। ਮੈਂ ਕਿਹਾ ਨਹੀਂ ਭੈਣੇ, ਮੈਂ ਨੀ ਕਿਸੇ, ਮੈਂ ਤੁਹਾਡੇ ਲੜਾਈਆਂ ਬਾਰੇ ਤਾਂ ਮੈਨੂੰ ਆਪ ਨੀ ਪਤਾ ਕਿ ਗੱਲ ਕੀ ਹੈ। ਮੈਨੂੰ ਕਹਿੰਦਾ ਮੈਨੂੰ ਨੀ ਪਤਾ, ਐਡ ਕਰੋ ਮੈਨੂੰ, ਇਹ ਮੇਰਾ ਦੋਸਤ ਹੈ ਯਾਰ, ਪੇਜ ਵਾਲਾ ਮੁੰਡਾ, ਕਰ ਲੋ ਐਡ ਮੇਰੇ ਤੋਂ। ਮੈਨੂੰ ਨੀ ਨਾ, ਮੇਰੇ ਤੋਂ ਨੀ ਹੁੰਦਾ, ਮੈਨੂੰ ਕਮਲ ਆਈ ਹੋਈ ਆ ਲਾਈਵ, ਕਮਲ ਕਿੱਥੋਂ ਕਰਦੀ ਆ, ਮੈਨੂੰ ਪਤਾ ਹੀ ਨਹੀਂ ਐਡ ਕਿਵੇਂ ਕਰੀਦਾ। ਮੈਂ ਉਦਾਂ ਐਡ ਤਾਂ ਕਰ ਸਕਦੀ ਹਾਂ ਜਿਵੇਂ ਐਕਸੈਪਟ ਕਰਨਾ ਹੁੰਦਾ ਨਾ, ਬਟ ਹੁਣ ਮੈਂ ਕਿੱਦਾਂ ਐਡ ਕਰਾਂ? ਕੁਐਸਟ ਚੱਕ ਲੂਗੀ, ਪਤਾ ਨਹੀਂ। ਛੱਡ ਇਹਦੇ ਬਾਰੇ ਤਾਂ ਗੱਲ, ਇਹਦੇ ਬਾਰੇ ਤਾਂ ਆਪਾਂ ਕੋਰਟ ਚ ਗਾਤ ਕਰਾਂਗੇ। ਹਾਂ ਹਾਂ, ਮੈਂ ਕਿਹਾ ਜੇ ਕੋਈ ਪ੍ਰੋਬਲਮ ਹੈਗੀ ਆ ਫਿਰ ਮਤਲਬ ਅਗਲੀ ਰਿਕਾਰਡਿੰਗ ਕਰਦੀ ਹੋਣੀ ਆ, ਪਤਾ ਨਹੀਂ ਕਿਸ ਗੱਲੋਂ। ਮੈਨੂੰ ਆਪ ਮੈਨੂੰ ਕੋਈ ਇੰਟਰਸਟ ਹੈ ਹੀ ਨਹੀਂ। ਮਤਲਬ ਉਹ ਕਰੀ ਜਾਂਦੇ ਕਿ ਸਾਡੀ ਲੜਾਈ ਹੋਈ ਆ। ਨੰਬਰ ਲੈਣ ਨੂੰ ਮੈਨੂੰ ਫੋਨ ਕੀਤਾ ਸੀ ਮੇਰੇ ਕੋਲ, ਹੁਣ ਵੀ ਰਿਕਾਰਡਿੰਗਾਂ ਪੰਗਾ ਮੇਰੇ ਕੋਲ, ਠੀਕ ਆ। ਮੈਂ ਨਹੀਂ ਨੰਬਰ ਦਿੱਤਾ ਗਾਂ ਜੀ ਤੋਂ, ਮੇਰਾ ਨੰਬਰ ਇਹਨੂੰ ਗਾਲਾਂ ਗੁਲਾਂ ਕੱਢ ਕੇ ਸੀ। ਮੈਂ ਫੋਨ ਲਾ ਕੇ ਕਹਿਤਾ, ਮੈਂ ਜੋ ਗਾਲਾਂ ਕੱਢਦੀ ਆ ਇਹ ਵੀ ਤੂੰ ਹੋਏਗੀ, ਆ ਵੀ ਤੂੰ ਹੋਏਗੀ, ਜੋ ਉਹਨੇ ਕਿਹਾ ਸੀ ਮੈਨੂੰ। ਤੇ ਮੈਂ ਪੁੱਦੂ ਜਨਾਨੀਆਂ ਮੈਨੂੰ ਦੁਬਾਰਾ ਫੋਨ ਨਾ ਕਰੀ, ਮੈਂ ਆਹਾ ਇਹਨੂੰ ਗੱਲ ਕਹਿਤੀ। ਬਸ ਹੁਣ ਮੈਂ ਦੇਖੀ ਕੀ ਕਰਦੀ ਆ, ਫੋਨ ਦੀ ਲੜਾਈ ਸੀ ਬਸ, ਫਿਰ ਇੰਟਰਨੈਟ ਤੇ ਚਵਲਾਂ ਭੋਰਨੀਆਂ ਹੁੰਦੀਆਂ ਇਹਨਾਂ ਨੇ, ਹੋਰ ਤਾਂ ਕੁਛ ਨੀ। ਮੈਂ ਰੈਕੀਆਂ ਕਰਾਉਂਦੀ ਆ, ਮੈਂ ਇਹ ਕਰਦੀ ਆ, ਮੈਂ ਫਲਾਨਾ ਕਰਦੀ ਆ, ਬੇਵਕੂਫ ਜਨਾਨੀ। ਲੜਕੇ ਕੀ ਲੈਣਾ ਇੱਕ ਦੂਜੇ ਨਾਲ, ਮੁੰਡੇ ਲੈ ਕੇ ਗੇਟ ਤੇ ਆਊਗੀ, ਇੱਕ ਆਪਦਾ ਯਾਰ ਉਹਦੇ ਤੋਂ ਕੇਸ ਕਰਾਉਂਦੀ ਫਿਰਦੀ ਆ, ਕੋਈ ਪਤਾ ਹੀ ਨੀ ਕੀ ਹਿਸਾਬ ਕਿਤਾਬ ਚੱਲੀ ਜਾਂਦਾ, ਮੈਂ ਪਰਵਾਹ ਹੀ ਨੀ ਕਰਦੀ। ਯਾਰ ਗੱਲ ਕੀ ਹੋਈ ਸੀ ਤੁਹਾਨੂੰ? ਮੈਂ ਉਹ ਤਾਂ ਕਹਿੰਦੀ ਕਿ ਮੈਂ ਤਾਂ ਕੁਛ ਬੋਲੀ ਹੀ ਨੀ ਇੰਟਰਵਿਊ ਚ ਪਰਮ ਪਾਏ ਨਾ, ਨਾ ਮੈਂ ਪ੍ਰਭ ਕੌਰ, ਨਾ ਮੈਂ ਨਭੂ ਵਰਕਾ, ਮੈਂ ਤਾਂ ਬਰੋਬਰ ਡੰਡਾ ਚਾੜ ਕੇ ਰੱਖੂਗੀ। ਜੇ ਇੱਜ਼ਤ ਲਊਗੀ ਤਾਂ ਇੱਜ਼ਤ ਦੇਵਾਂਗੇ, ਨਹੀਂ ਤਾਂ ਫਿਰ ਇਹ ਤਾਂ ਕਹਿੰਦੇ ਨੇ ਵੀ ਬਾਹ ਪਾ ਕੇ ਖੋਲਦੀ, ਮੈਂ ਤਾਂ ਹੱਥ ਖੋਲੂਗੀ ਫਿਰ। ਅਗਲਾ ਰਿਸਪੈਕਟ ਆਪਾਂ ਰਿਸਪੈਕਟ ਬੋਲਾਂਗੇ, ਜੇ ਅਗਲਾ ਤਿੰਨ ਪੰਜ ਜੀ ਕਰੂਗਾ ਮੈਂ ਨਹੀਂ ਸੁਣਦੀ ਸੁਣਦੀ ਫਿਰ ਕਿਸੇ ਦੀ ਅਗਲਾ। ਇਹ ਤਾਂ ਹੈ, ਇੱਜ਼ਤ ਦਿਓ ਤੇ ਇੱਜ਼ਤ ਕਰਾਓ। ਇੱਕ ਦਿਨ ਮੈਂ ਲਾਈਵ ਆ ਕੇ ਕਰੀ ਆ ਵੀ 4 ਵਜੇ ਨਾਲ, ਕਹਿੰਦੀ ਲੈ ਮੈਂ 2 ਲੱਖ ਰੁਪਏ ਲਾਤਾ, ਮੈਨੂੰ ਤਾਂ ਕਹਿੰਦੀ ਫਰਕ ਨੀ ਪੈਣਾ, ਮੈਂ ਤਾਂ ਘਰ ਦਿਆ ਤਾਂ ਮੰਗਾਉਣਾ। ਕਹਿੰਦੀ ਇਹ ਇਹਨੇ
ਕਦੀ ਇਹਨੇ ਕਦੀ ਭਾਂਡੇ ਮਾਂਜਣ ਲੱਗ ਪੈਣਾ ਮੇਰੇ ਘਰੇ। ਮੈਂ ਕਿਹਾ ਹੈ ਕਿਹੜੇ ਵਹਿਮ ਚ ਫਿਰਦੀ ਹੈ ਇਹ, ਵੀ ਇਹਨੂੰ ਐ ਲੱਗਦਾ ਵੀ ਮੈਂ, ਮੇਰੇ ਕੋ ਕੁਛ ਵੀ ਹੈ ਨੀ, ਮਤਲਬ ਮੈਂ ਜਮਾ ਉਹੀ ਤੁਰੀ ਫਿਰਦੀ ਹਾਂ। ਮੈਂ ਤਾਂ ਹਾਸਾ ਆਉਂਦਾ ਇਹਦੇ ਤੇ। ਚੱਲ ਘਰੋਂ ਕੱਢੀ ਕੱਢੀ, 4 ਸਾਲਾਂ ਤੋਂ ਇੱਕ ਯਾਰ ਜੇ ਨਾਲ ਰਹਿੰਦੀ ਆ, ਉਹਦੀ ਸਕਾਰਪੀਓ ਜੇ ਚਲਾ ਕੇ ਆਪਦੇ ਆਪ ਨੂੰ ਭੈਣ ਸਮਝਦੀ ਹੈ ਸਾਲੀ। ਉਹਦੀ ਫੀਸ ਨੇ ਭਰੀ ਆ, ਲੋ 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 ਕਰਾ ਦੀ ਚਾਰੇ ਪਾਸੇ ਵੀ ਮੈਂ ਕੇਸ ਕਰਤਾ, ਮੈਂ ਕੇਸ ਕਰਤਾ, ਮੈਂ ਕੇਸ ਕਰਤਾ। ਕੋਰਟ ਦੀ ਫੀਸ ਭਰੀ ਨੀ ਗਈ, 12 ਤਰੀਕ ਨੂੰ ਕੋਰਟ ਵੀ ਦਿਓ, ਅੱਜ ਫੇਰ ਪਾਈ ਜਾਂਦੀ ਸੀ, ਕਹਿੰਦੀ ਕੱਲ ਨੂੰ ਤੇਰੀ ਪੇਸ਼ੀ। ਮੈਂ ਕਿਹਾ ਹੁਣ ਇਹ ਕਿਹੜੀ ਕੋਰਟ ਆ ਜੀ, ਬਿਨਾ ਸਾਹਮਣਾ ਤਾਂ ਪੇਸ਼ੀ ਹੋ ਜਾਂਦੀ ਆ। ਨਹੀਂ ਜੇ ਬੰਦਾ ਆਰਾਮ ਨਾਲ ਗੱਲ ਕਰੇ ਤੇ ਉਹ ਤਾਂ ਗੱਲ ਬਣਦੀ ਆ, ਮੈਨੂੰ ਉਹ ਗੱਲ ਨਹੀਂ ਸਹੀ ਲੱਗੀ। ਮਤਲਬ ਕਿ ਘਰ ਦੇ ਬਾਹਰ ਕਿਸੇ ਦੇ ਆ ਕੇ ਬੋਲਣਾ ਕਰਨਾ ਹੈ ਯਾਰ, ਫੁਕਰੀ ਫਿਰ ਤਾਂ ਅਗਲਾ ਮੱਚੂਗਾ ਹੀ, ਕੋਈ ਵੀ ਮੱਚੂਗਾ, ਮੇਰੇ ਘਰ ਦੇ ਬਾਹਰ ਕੋਈ ਆ ਜੂਏ। ਮੇਰੇ ਕੋਲ ਉਹਦੀ ਰਿਕਾਰਡਿੰਗ ਵੀ ਪਈ, ਇੱਕ ਮੁੰਡੇ ਨੂੰ ਕਹੀ ਹੁੰਦੀ, ਕਹਿੰਦੀ ਜੇ ਮੈਂ ਇਹਨੂੰ ਕੁੱਟ ਕੁੱਟ ਕੇ ਜਾਣਾ ਹੋਵੇ ਚੱਲ, ਕਹਿੰਦੀ ਮੈਂ ਨਾ ਟਾਈਮ ਚੱਕ ਲਾਂ, ਕਹਿੰਦੀ ਫਿਰ ਤੁਹਾਡੇ ਪਾਪਾ DSP ਕਹਿੰਦੀ ਫਿਰ ਸਾਨੂੰ ਬਚਾ ਤਾਂ ਲੈਣਗੇ ਨਾ। ਤੇ ਫਿਰ ਤੂੰ ਆਹ ਬੋਰਡ ਤੇ ਧੀਰ ਲੈਣੀ ਕਦੋਂ ਜੇ ਤੈਨੂੰ ਇੰਨਾ ਡਰ ਲੱਗਦਾ। ਮੈਨੂੰ ਤਾਂ ਪਹਿਲਾਂ ਤੁਹਾਡੇ ਦੋਨਾਂ ਦੇ ਬਾਰੇ ਨਾ ਐ ਲੱਗਿਆ ਕਿ ਜਿਵੇਂ ਸਹਿਨਾਜ ਗਿੱਲ ਤੇ ਹਿਮਾਂਸ਼ੀ ਖੁਰਾਣਾ ਦਾ ਉਹ ਬਣਿਆ ਨਹੀਂ ਸੀ, ਮੈਂ ਕਿਹਾ ਕੰਟਰੋਵਰਸੀ ਖੇਡ ਰਹੇ ਆ ਇਹ। ਸ਼ਹਿਨਾਜ ਨੂੰ ਮੈਂ ਜਾਣਦੀ ਹਾਂ, ਮੇਰੇ ਘਰ ਦੇ ਸਾਹਮਣੇ ਤੈਨੂੰ ਦਿਖਾ ਦਿੰਦੇ, ਸਾਹਮਣੇ ਫਲੈਟ ਉੱਥੇ ਰਹਿੰਦੇ ਸੀਗੇ ਸ਼ਹਿਨਾਜ, ਮੇਰੇ ਨਾਲ ਬਹੁਤ ਵਧੀਆ ਸੀਗੀ ਉਹਦੀ ਹਨਾ। ਤੇ ਉਹ ਲੋਕਾਂ ਨੂੰ ਚਾਹੇ ਲੱਗਦਾ ਕੋਈ ਪਲੈਨ ਪਲੂਨ ਲੜਾਈ ਨਹੀਂ ਸੀ ਇਹਨਾਂ ਦੀ ਆਪਸ ਚ, ਲੱਗਦੀ ਸੀ ਪਹਿਲਾਂ ਤੋਂ ਠੀਕ ਆ। ਬਸ ਇਹ ਆ ਵੀ ਉਹਨੇ ਕਮੈਂਟਿੰਗ ਕਰਤੀ, ਉਹ ਬਸ ਮਾਫ ਟਾਈਮ ਨਹੀਂ ਸੀ ਕੰਟਰੋਵਰਸੀਆਂ ਵਾਲਾ, ਉਦੋਂ ਇੱਕ ਨਿੱਕੀ ਜਿਹੀ ਚੀਜ਼ ਬਹੁਤ ਵੱਡੀ ਕੰਟਰੋਵਰਸੀ ਸੀ ਸਮਝ ਲਓ, ਤੇ ਉਹ ਚੀਜ਼ ਲੋਕਾਂ ਨੇ ਹਾਈ, ਐਡਾ ਕੋਈ ਸੀਨ ਹੈ ਨਹੀਂ। ਉਹੀ ਮੈਂ ਦੇਖੀ ਜਾਵਾਂ, ਮੈਂ ਫਿਰ ਮੈਂ ਸੱਚ ਮਾਰਿਆ, ਮੈਂ ਕਿਹਾ ਲੜਾਈ ਤਾਂ ਸਹੀ ਆ ਫਿਰ। ਫਲੈਟ ਮੱਥੇ ਮੰਗਦੀ ਆ, ਪਰਮਾਤਮਾ ਗਿਆ ਗਵਾਹ ਤੇ ਮੇਰਾ ਮਾਂ ਪਿਓ ਠੀਕ ਆ। ਮੈਂ ਅੱਜ ਤੱਕ ਕਦੇ ਪੇੜ ਜਾਂ ਜਿਹੜੇ ਲੋਕ ਕਰਦੇ ਆ ਪਲੈਨ, ਮੈਂ ਕੰਟਰੋਵਰਸੀ ਨਹੀਂ ਕੀਤੀ। ਮੈਂ ਤਾਂ ਕੁਛ ਵੀ ਬੋਲਦਾ ਸਾਲਾ, ਉਹ ਅਗਲੇ ਦਿਨ ਪਾ ਦਿੰਦੇ ਆ ਲੋਕ, ਮੈਨੂੰ ਕੰਟਰੋਵਰਸੀਆਂ ਦੀ ਕੀ ਲੋੜ ਆ। ਹਾਂ ਇਹ ਤਾਂ ਹੈ, ਮੈਨੂੰ ਕਿਸੇ ਨਾ ਕੋਈ ਕੰਟਰੋਵਰਸੀ ਨਹੀਂ। ਮੈਨੂੰ ਬਹੁਤ ਲੋਕ ਆਉਂਦੇ ਆ, ਮੈਨੂੰ ਕਹਿਣਗੇ ਪੇਜਾਂ ਵਾਲੇ ਜੀ ਸਾਡੇ ਖਿਲਾਫ ਬੋਲੋ, ਸਾਡੇ ਫੋਲੋਅਰ ਦੱਸੋ ਪੈਸੇ ਕਿੰਨੇ ਲੈਣੇ। ਮੈਂ ਕਿਹਾ ਤੈਨੂੰ ਭਰਾ ਐ ਦੱਸ, ਮੈਨੂੰ ਪੇੜ ਵਾਲਾ ਸਿਸਟਮ ਦੱਸਿਆ ਕਿਹਨੇ ਵੀ ਮੈਂ ਪੇੜ ਕੰਟਰੋਵਰਸੀਆਂ ਕਰਦੀ ਹਾਂ। ਮੈਨੂੰ ਤਾਂ ਆਪ ਬਥੇਰਾ ਯਾਰ ਫੋਨ ਕਰਦੇ ਆ, ਮੈਂ ਤਾਂ ਇੱਕ ਦੋ ਲਈ ਕਰਿਆ ਵੀ ਨਹੀਂ। ਮੇਰੀ ਗੱਲ ਸੁਣ, ਪਤਾ ਕੀ ਹੁਣ ਆਪਦਾ ਵਧੀਆ ਸੋਹਣਾ ਚੱਲੀ ਜਾਂਦਾ, 2025 ਰੋਜ਼ ਰੀਲ ਦੀ ਪ੍ਰਮੋਸ਼ਨ ਦਾ ਆ ਜਾਂਦਾ ਹਨਾ, ਆਪਾਂ ਵਧੀਆ ਆਪਦਾ ਰੋਜ਼ੀ ਰੋਟੀ ਆਪਣੀ ਸੋਹਣੀ ਚੱਲਦੀ। ਆਪਾਂ ਨੂੰ ਕਿਆ ਜ਼ਰੂਰਤ ਹੈ ਯਾਰ ਲੋਕਾਂ ਨੂੰ ਬੇਵਕੂ ਬਣਾਉਣ ਦੀ, ਲੋਕ ਜਿਹੜੇ ਆਪਾਂ ਨੂੰ ਪਿਆਰ ਕਰਦੇ ਉਹਨਾਂ ਨੂੰ ਬੇਵਕੂ ਬਣਾਈ ਜਾਵਾਂਗੇ ਫਿਰ ਤਾਂ ਸਰ ਗਿਆ ਨਾ, ਇੱਕ ਦਿਨ ਤਾਂ ਫੇਕਨੈਸ ਤੁਹਾਡੀ ਬਾਹਰ ਨਾ। ਬਿਲਕੁਲ ਬਿਲਕੁਲ, ਮੈਂ ਤਾਂ ਆਪ ਲੱਭ ਦੀ ਪਈ ਸੀ ਯਾਰ ਕੋਈ ਇਹੋ ਜਿਹੀ ਕੋਈ ਸੈਲੀਬ੍ਰਿਟੀ ਦੋ ਇਹਨੂੰ ਰਾਖੀ ਸਾਵੰਤ, ਉਹਨੇ ਫਿਰ ਤੈਨੂੰ ਕਹਿਤਾ ਕਿਲੋ ਕਿਲੋ ਮੇਕਅਪ ਕਰਕੇ ਬਕਵਾਸ ਕਰਤੀ ਰਹਿਤੀ ਹੈ, ਛੋਟੀ ਸੀ ਗਾੜੀ ਮੈਂ ਘੁੰਮਤੀ ਹੈ, ਇਸਕਾ ਕੋਈ ਲੈਵਲ ਨਹੀਂ ਹੈ, ਮੈਂ ਦੇਖੋ ਇਸਕੇ ਉੱਪਰ 50 ਕਰੋੜ ਕਾ ਕੇਸ ਡਾਲੂਗੀ। ਸੋ ਵੀਰੋ ਤੁਸੀਂ ਸਾਰੀ ਵੀਡੀਓ ਦੇਖ ਹੀ ਲਈ ਆ, ਤੁਹਾਨੂੰ ਕੀ ਲੱਗਦਾ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ।